हाँ जी, सत श्री अकाल सारिਆਂ ਨੂੰ। ਅੱਜ ਦੀ ਜੋ ਮੈਂ ਵੀਡੀਓ ਬਣਾ ਰਿਹਾ ਚਰਚਾ ਦਾ ਵਿਸ਼ੇ ਹੈ ਜੋ ਹੁਣੇ ਹੀ ਮੱਧ ਪ੍ਰਦੇਸ਼ ਵਿੱਚ ਪਿਛਲੇ ਹਫ਼ਤੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਵਿੱਚ 18 ਬੱਚਿਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤੋਂ ਇਲਾਵਾ ਰਾਜਸਥਾਨ ਵਿੱਚ ਵੀ 2 ਬੱਚਿਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਤ ਦੇ ਪਿੱਛੇ ਦਾ ਕਾਰਨ ਕਫ ਸਿਰਪ ਜੋ ਕਿ ਇੱਕ ਖਾਂਸੀ ਦੀ ਦਵਾਈ ਨੂੰ ਮੰਨਿਆ ਜਾ ਰਿਹਾ ਹੈ। ਮੰਨਿਆ ਨਹੀਂ ਮਤਲਬ ਕਿ ਇੱਕ ਤਰ੍ਹਾਂ ਦਾ ਕਾਰਨ ਹੀ ਕਫ ਸਿਰਪ ਜੋ ਕਿ ਖੰਘ ਦੀ ਦਵਾਈ ਸੀ, ਅਤੇ ਉਸ ਨੂੰ ਪੀਣ ਤੋਂ ਬਾਅਦ ਬੱਚਿਆਂ ਨੂੰ ਬਿਮਾਰ ਹੋਏ ਅਤੇ ਉਹਨਾਂ ਨੂੰ ਉਲਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਅਤੇ ਉਸ ਤੋਂ ਬਾਅਦ ਇਹਨਾਂ ਦੀ ਮੌਤ ਹੋ ਗਈ। ਹੁਣ ਚਰਚਾ ਦਾ ਵਿਸ਼ਾ ਇਹ ਹੈ ਕਿ ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਹਾਂ ਕਿ ਇਹ ਪਾਸਟ 2022 ਵਿੱਚ ਵੀ ਜ਼ੋਂਬੀਆ ਜੋ ਕਿ ਇੱਕ ਗਰੀਬ ਕੰਟਰੀ ਹੈ, ਉਸ ਵਿੱਚ ਵੀ 66 ਬੱਚਿਆਂ ਦੀ ਮੌਤ ਹੋ ਗਈ ਸੀ। ਜੋ ਇਸ ਨੂੰ ਇਸ ਤਰ੍ਹਾਂ ਲਿੰਕ ਕੀਤਾ ਗਿਆ ਕਿ ਜੋ ਕਿ ਇੰਡੀਆ ਤੋਂ ਜਾਣੀ ਕਿ ਜੋ ਵੀ ਦਵਾਈਆਂ ਆਉਂਦੀਆਂ ਹਨ ਤਾਂ ਉਸ ਨਾਲ ਇਹਦਾ ਲਿੰਕ ਕੀਤਾ ਗਿਆ। ਉਸ ਤੋਂ ਉਹਦੇ 4 ਤਰ੍ਹਾਂ ਦੀ ਕਫ ਸਿਰਪ ਪੀਣ ਨਾਲ ਉਹਨਾਂ ਦੀ ਵੀ ਮੌਤ ਹੋ ਗਈ। ਅਤੇ ਇਸ ਤੋਂ ਇਲਾਵਾ ਉਜ਼ਬੇਕਿਸਤਾਨ ਜੋ ਉਸ ਵਿੱਚ ਵੀ 11 ਬੱਚਿਆਂ ਦੀ ਮੌਤ ਹੋ ਗਈ। ਉਸਦਾ ਲਿੰਕ ਜੋ ਭਾਰਤ ਵੱਲੋਂ ਭੇਜੀਆਂ ਗਈਆਂ ਕਫ ਸਿਰਪ ਦਾ ਨੂੰ ਮੰਨਿਆ ਗਿਆ, ਅਤੇ ਇਸ ਤੋਂ ਬਾਅਦ ਇਸ ਨੂੰ WHO ਨੇ ਇੱਕ ਤਰ੍ਹਾਂ ਦਾ ਬੈਨ ਕੀਤਾ ਗਿਆ। ਪਰ ਇਸ ਤੋਂ ਬਾਅਦ ਇੰਡੀਅਨ ਗੌਰਮੈਂਟ ਨੇ ਵੀ ਇਸ ਦੀ ਟੈਸਟਿੰਗ ਨੂੰ ਜ਼ਰੂਰੀ ਬਣਾਇਆ ਕਿ ਸਭ ਤੋਂ ਪਹਿਲਾਂ ਟੈਸਟ ਕੀਤਾ ਜਾਵੇ। ਪਰ ਇਸ ਤੋਂ ਬਾਅਦ ਵੀ ਇਸ ਦੀ ਕੰਜੰਪਸ਼ਨ ਜਾਰੀ ਰਹੀ ਅਤੇ ਇਸ ਦੀ ਲਾਪਰਵਾਹੀ ਕਾਰਨ ਅੱਜ ਦੇਖ ਲਓ ਤੁਸੀਂ ਆਪਣੇ 18 ਤੇ ਬੱਚਿਆਂ ਦੀ ਮੌਤ ਹੋ ਗਈ ਹੈ, ਜੋ ਇੱਕ ਤਰ੍ਹਾਂ ਨਾਲ ਬਹੁਤ ਹੀ ਮਤਲਬ ਦੁੱਖ ਦੇਣ ਵਾਲੀ ਗੱਲ ਹੈ। ਅਤੇ ਇਸ ਦੇ ਪਿੱਛੇ ਕਾਰਵਾਈ ਇਹ ਕੀਤੀ ਗਈ ਕਿ ਡਾਕਟਰ ਨੂੰ ਸਭ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ। ਉਹ ਡਾਈਥ ਇੱਕ ਤਰ੍ਹਾਂ ਦੀ ਗ੍ਰਿਫਤਾਰ ਕੀਤਾ ਗਿਆ, ਜੋ ਕਿ ਇੱਕ ਮਤਲਬ ਇਹ ਕਿ ਕਹਿ ਸਕਦੇ ਹਾਂ ਕਿ ਪਿਛਲੇ ਦਿਨਾਂ 'ਚ ਇੱਕ ਪਲੇਨ ਹਾਦਸਾ ਹੋਇਆ ਸੀ ਜੋ ਕਿ ਗੁਜਰਾਤ ਦੇ ਅਹਿਮਦਾਬਾਦ ਹੋਇਆ ਸੀ, ਅਤੇ ਇਸ ਵਿੱਚ ਕਈ ਲੋਕਾਂ ਦੀ ਮੌਤ ਹੋ ਗਈ ਸੀ। ਅਤੇ ਜਦੋਂ ਇਸ ਦੀ ਇਨਵੈਸਟੀਗੇਸ਼ਨ ਹੋਈ ਤਾਂ ਉਸ ਵਿੱਚ ਪਾਇਲਟ ਨੂੰ ਜ਼ਿੰਮੇਵਾਰ ਸਮਝਿਆ, ਜਿਸਦਾ ਮੈਂ ਕਹਿਣਾ ਬਹੁਤ ਹੀ ਮਤਲਬ ਗਲਤ ਆ। ਇਸ ਵਿੱਚ ਮਤਲਬ ਕਹਿਣਾ ਕਿ ਸਭ ਤੋਂ ਪਹਿਲਾਂ ਜੋ ਪਲੇਨ ਉੱਡਿਆ ਤਾਂ ਉਸ ਵਿੱਚ ਕੀ ਫਾਲਟ ਆ ਤਾਂ ਕੀ ਉਹ ਜ਼ਿੰਮੇਵਾਰੀ ਬਣਦੀ ਹੈ ਪੂਰੇ ਮਤਲਬ ਉਹਨਾਂ ਦੇ ਇੱਕ ਸਟਾਫ ਹੁੰਦਾ ਹੈ, ਉਹਦੇ ਵਿੱਚ ਚੈੱਕ ਕਰਦੇ ਆ ਕਿ ਉੱਡਣ ਤੋਂ ਪਹਿਲਾਂ ਉਸ ਵਿੱਚ ਕੀ ਖਰਾਬੀ ਆਊ ਹੈ। ਅਤੇ ਇਸ ਵਿੱਚ ਪਾਇਲਟ ਦੀ ਸਮੇਤ ਮੌਤ ਹੋ ਗਈ, ਪਰ ਸਾਰਾ ਦੋਸ਼ ਜੋ ਹੈ ਪਾਇਲਟ 'ਤੇ ਮਾਰ ਦਿੱਤਾ ਗਿਆ। ਇਸ ਘਟਨਾ ਨੂੰ ਵੀ ਇਸ ਤਰ੍ਹਾਂ ਲਿੰਕ ਕੀਤਾ ਜਾ ਸਕਦਾ ਆ ਕਿ ਡਾਕਟਰ ਨੂੰ ਵੀ ਇਸ ਵਿੱਚ ਜ਼ਿੰਮੇਵਾਰ। ਪਰ ਸਭ ਤੋਂ ਪਹਿਲਾਂ ਮੈਂ ਇਸ ਵਿੱਚ ਪੜ੍ਹਿਆ ਸੀ ਕਿ ਇਸ ਵਿੱਚ 2 ਤਰ੍ਹਾਂ ਦੇ ਕੈਮੀਕਲ ਯੂਜ਼ ਹੁੰਦੇ ਆ, ਡਾਈਥੀਲ ਗਲਾਈਕੋਨ ਅਤੇ ਈਥਾਨਾਈਲ ਗਲਾਈਕੋਨ, ਜੋ ਕਿ ਇੱਕ ਤਰ੍ਹਾਂ ਦੀ ਇੰਡਸਟਰੀਅਲ ਕੈਮੀਕਲ ਆ। ਅਤੇ ਇਸ ਨੂੰ ਤੁਸੀਂ ਕਹਿ ਸਕਦੇ ਹਾਂ ਕਿ ਪੇਂਟ ਵਿੱਚ ਯੂਜ਼ ਹੁੰਦਾ ਅਤੇ ਸਟੇਸ਼ਨਰੀ ਇੰਕ ਵਿੱਚ ਯੂਜ਼ ਹੁੰਦਾ। ਇਸ ਨੂੰ ਪੀਣ ਤੋਂ ਬਾਅਦ ਮਤਲਬ ਇਹ ਇੱਕ ਤਰ੍ਹਾਂ ਨਾਲ ਕਿਡਨੀ ਫੇਲ ਅਤੇ ਇਸ ਤੋਂ ਬਾਅਦ ਕੋਈ ਇਲਾਜ ਨਹੀਂ ਹੁੰਦਾ। ਅਤੇ ਇਸ ਨੂੰ ਮਤਲਬ ਪੀਣ ਤੋਂ ਬਾਅਦ ਇਹ ਕਫ ਸਿਰਪ ਵਿੱਚ ਯੂਜ਼ ਹੁੰਦਾ, ਅਤੇ ਇਸ ਨੂੰ ਵੀ ਇੱਕ ਤਰ੍ਹਾਂ ਦਾ ਬੈਨ ਕਰਨਾ ਚਾਹੀਦਾ ਸੀ। ਅਤੇ ਇਸ ਨੂੰ ਇਸ ਤਰ੍ਹਾਂ ਵੀ ਦੇਖੋ ਕਿ ਜੋ ਅਸੀਂ ਹਰੇਕ ਫਾਰਮਾਸੂਟੀਕਲ ਕੰਪਨੀ ਵਿੱਚ QA ਅਤੇ QC ਡਿਪਾਰਟਮੈਂਟ ਹੁੰਦੇ ਆ, ਅਤੇ ਉਹ ਸਭ ਤੋਂ ਪਹਿਲਾਂ ਉਹਨਾਂ ਦੀ ਅਪਰੂਵਲ ਹੁੰਦੀ ਹੈ, QC ਟੈਸਟ ਕਰਦੀ ਹੈ ਅਤੇ ਉਸ ਤੋਂ ਬਾਅਦ ਡਰੱਗ ਇੰਸਪੈਕਟਰ ਅਪਰੂਵ ਕਰਦਾ ਆ, ਅਤੇ ਉਸ ਤੋਂ ਅਪਰੂਵ ਤੋਂ ਬਾਅਦ ਹੀ ਇਹ ਦਵਾਈ ਮਾਰਕੀਟ ਵਿੱਚ ਆਉਂਦੀ ਹੈ, ਅਤੇ ਇਸ ਤੋਂ ਬਾਅਦ ਇਹ ਯੂਜ਼ ਵਿੱਚ ਹੁੰਦੀ ਹੈ ਲੋਕ। ਤੋ ਤੁਸੀਂ ਸਮਝਦੇ ਹੋ ਕਿ ਇਸ ਵਿੱਚ ਮਤਲਬ ਕਿ ਸਾਰਾ ਦੋਸ਼ ਡਾਕਟਰ 'ਤੇ ਮੜ ਦੇਣਾ ਠੀਕ ਹੈ? ਜੇ ਮਤਲਬ ਚਲੋ ਇਸ ਤਰ੍ਹਾਂ ਮੈਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੀ ਇੱਕ ਲਾਪਰਵਾਹੀ ਹੈ ਇੱਕ ਤਰ੍ਹਾਂ ਦੀ ਸਰਕਾਰ ਦੀ ਵੀ। ਹੁਣ ਇਸ ਵਿੱਚ ਕੀ ਕਾਰਵਾਈ ਹੁੰਦੀ ਆ, ਕੀ ਮਤਲਬ ਰਿਜ਼ਲਟ ਨਿਕਲਦੇ ਆ, ਜਾਂ ਇੱਕ ਤਰ੍ਹਾਂ ਦਾ ਇਹ ਮਾਮਲਾ ਇਹ ਲੋਕ ਭੁੱਲ ਜਾਂਦੇ ਹਨ? ਮਤਲਬ ਹਰੇਕ ਹੁੰਦਾ ਹੈ ਕੋਈ ਬੜੀ ਘਟਨਾ, ਉਸ ਤੋਂ ਬਾਅਦ ਹਫ਼ਤਾ 10 ਦਿਨ ਇਸ ਵਿੱਚ ਮਤਲਬ ਹੁੰਦੀ ਹੈ ਕਾਰਵਾਈ, ਉਸ ਤੋਂ ਬਾਅਦ ਲੋਕ ਭੁੱਲ ਜਾਂਦੇ ਹਨ। ਅਤੇ ਕੀ ਇੱਕ ਹੁੰਦੀ ਹੈ ਇਸ ਵਿੱਚ ਸਜ਼ਾ ਹੁੰਦੀ ਹੈ ਜਾਂ ਫਿਰ ਕੋਈ ਵੱਡੀ ਕਾਰਵਾਈ ਹੈ? ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ।
ਪਰ ਮੈਂ ਪੜ੍ਹਿਆ ਸੀ ਕਿ ਇਸ ਨੂੰ ਮਤਲਬ ਇਹ ਹੁਣ ਪੰਜਾਬ ਸਰਕਾਰ ਵੱਲੋਂ ਵੀ ਇੱਕ ਤਰ੍ਹਾਂ ਦਾ ਹੁਣ ਇਹਨਾਂ ਨੇ ਬੈਨ ਕਰ ਦਿੱਤੀ ਹੈ। ਅਤੇ ਮਤਲਬ ਇਹ ਇਸ ਤਰ੍ਹਾਂ ਹੈ ਕਿ ਜਦੋਂ ਘਟਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਕਦਮ ਚੁੱਕੇ ਜਾਂਦੇ ਹਨ। ਅਤੇ ਮਤਲਬ ਪਹਿਲਾਂ ਵੀ ਹੋਈ ਸੀ, ਤੁਹਾਨੂੰ ਦੱਸਿਆ ਜਿੱਦਾਂ 2022 'ਚ ਵੀ, ਪਰ ਉਸ ਤੋਂ ਬਾਅਦ ਸਰਕਾਰ ਦੀ ਲਾਪਰਵਾਹੀ ਕਾਰਨ ਇਸ ਨੂੰ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਜਾਰੀ ਰੱਖਿਆ। ਅਤੇ ਹੋਰ ਮਤਲਬ ਦੇਖਦੇ ਹਾਂ ਕਿ ਚੰਗਾ ਮਤਲਬ ਕਿਆ ਹੁੰਦਾ, ਕਦਮ ਪੁੱਟਦੇ ਆ ਸਰਕਾਰ, ਸਟੈਪ ਲੈਂਦੀ ਹੈ, ਤੋ ਇਹ ਤਾਂ ਕਾਰਵਾਈ ਹੁਣ ਪਤਾ ਲੱਗੂਗੀ। ਤੋ ਅਗਲੀ ਅਪਡੇਟ ਲਈ ਤੁਸੀਂ ਜ਼ਰੂਰ ਮਤਲਬ ਮੈਂ ਤੁਹਾਨੂੰ ਕੋਈ ਵੀ ਅਪਡੇਟ ਹੁੰਦੀ ਹੈ ਇਸ ਵਿਸ਼ੇ ਬਾਰੇ ਤਾਂ ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗਾ। ਤੋ ਇਸ ਅਗਲੇ ਹੁਣ ਮਿਲਦੇ ਹਾਂ ਅਗਲੀ ਵੀਡੀਓ ਰਾਹੀਂ, ਜੋ ਕਿ ਮੈਂ ਬਹੁਤ ਜਲਦ ਪਾਊਂਗਾ ਇਸ ਵਿਸ਼ੇ ਬਾਰੇ ਵੀ। ਤਬ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।